पंजाब दे विच बंद पंजाब बंद दा सद्दा सी कि वह कामयाब हो रहे। कल अखबार दे विच कैप्टन अमरिंदर सिंह दा बयान आ रहा है, कहना भी सारे किसान सारे जथेबंदियां इकट्ठे हो अगवाई मैं करूँगा भी है कि जोगिंदर सिंह कोई खरीद सकता। दिल्ली वाल कूच किया, उन्होंने एक अपना एशर ट्रैक्टर साड़िया, शायद तुम सब ने देखा हो। अज बरनाला एरिए अकालिया ने फोड़ साड़िया जी। एक अपनी जथेबंदी का असूल सी कि अपने किसी भी सिंगर नू अपनी स्टेज पर ना किसी सियासी नू टाइम नहीं देना है, पर अज नाभे दे विच कुछ सिंगर ने तुहाडी स्टेज पर बोले कि जिहड़े समाज सेवी नू पैसे भेजदे हुंदे सी कोई वो अकाउंट कोई थानू कोई फंडा दे किसी ने ऑफर करिए भी असं तुम्हें पैसे भेज रहे हैं, जे कोई भेज रहा है तो वो सही भेज रहे। उन्होंने भी 26 करोड़ सोनू धर दें रख दें जी, तुम वंट दो पट्टा जो रबड़ दियाँ गोलियां साढ़े बंद ने हुण तक नहीं निकलियां, एक बंदे की अख चली गई, साढ़े बंदे भिड़े ने पुलिस ना दिन दिहाड़े दिन दे 2 बजे 31 जनवरी 2007 लोगों का भरोसा बज किमें जाए। कदे फलाना बिक गया, कदे धमकाना बिक गया, कदे फलाना बिक गया, कदे धमकाना, किड्डी बारी वड्डी वड्डी लहरां होईयां ने ते मूरले लीडर बिक जांदे, लोक भरोसा कर किवें लैण। फिर नहीं भाई नौजवान जाते अमरीका अमरूका फिर मुड़नगे, फिर यह कहणगे तां साडी करंसी अमरीका तो घट क्यों है। दसो तुहाडी इकाई का प्रधान कह लीजिए पिंडां दे विच चुणे हुए ने, जे किसी राजनीतिक पार्टी की सपोर्ट करता है वोटां मिले फिर तुहाडा की प्रतिक्रम होगा जी। कांग्रेस ते अकालियां तो एक दूजे नूं बयानबाजी दिती जा रही है, वह कहिंदे भी असैंबली दे विच कैप्टन ने नहीं पास करिया बिल, किते लोगों लोगों का किसानों का ध्यान तुहाडे संघर्षां तों आपदे वल लाउण दा तां नहीं हैगा। थोड़ा संघर्ष पूरे जोरां ते है, केंद्र वालों कोई वड्डे राजनीतिक लीडर वालों तुहाडे तक पहुँच करी गई। मानसा दे विच किसानों तो अलावा एक सिंगर का भी धरना लग्या, उहदे विच किसान आपस च ही लैके थोड़ा जिहा जिद्दबाजी च होए ने। कुछ किसान कह रहे सी असीं यूनियन दे झंडे हेठ धरना लावांगे, कुछ क नटभज होई है उत्थे। कुछ जेकर दिल्ली वाले इत्थे ना आए पंजाब पुलिस दी कोई परेशानी तो नहीं कर दे रही अपनी जथेबंदी नूं। प्रधान जी अज सारे पंजाब दे विच बंद पंजाब बंद दा सद्दा सी कि वह कामयाब हो रहा। यहो जहाँ कामयाब मैं अपनी जिंदगी 75 सालों के योजा बंद मैं कदे नहीं देखा जोड़ा यह बंद होया। असल में यह बंद करवाया नहीं गया, यह बंद होया तो होया भी ढिडों है, यानी जे कोई हित नाल बंद करता किसी ने धक्के ना बंद, कोई डर चो बंद करता है भी यार दुकाना ना फूक देना भन सू तोड़ना कर देना, इस तरह का सद्दा नहीं सी। जिन्ना यह संस्थावान ने सहयोग दे के जिमें पेट्रोल पंप वाल ने इंडस्ट्री वाल ने दुकानदार ने व्यापारक मंडल ने जानी रेहड़ी वाले ने बना दुध डेयरिया वाल ने भी एडा सहयोग मैं आपकी जिंदगी 75 सालों पहली बार देखे। कल अखबार के कैप्टन अमरिंदर सिंह का बयान आ रहा है, कहना भी सारे किसान सारे जथेबंदियां इकट्ठे हो अगवाई मैं करूँगा। वो अगवाई करूँगा साड़ी वोटा इकट्ठिया करनिया ने इस मकसद नाल फलेखा काढ़ दे असीं तेरी लूंबड़ चला नूं जाणदे। एक पिछले दिनी कांग्रसियां ने जदों दिल्ली वाल कूच किया, उन्होंने एक अपना एशर ट्रैक्टर साड़िया, शायद तुम सब ने देखा हो। अज बरनाला एरिए अकालियां ने फोड़ साड़िया जी, उहदे बारे थोड़े की विचार। मुकाबलेबाजी है, तुसी ने आशा साड़ता असी ने फोड़ साड़ता, वह कल नूं अर्जुन साड़ देणगे, होर की है यही है कि मशीनरी का नुकसान करना जिहदे नाल किसान फसल वाहुंदा है, किसान का पुत कहा जाता ट्रैक्टर नूं कि अग्गां लाउणी उहनूं जायज ने किसानां नूं, इह तां उहनां दी समझ आ, उहनां नूं पुछ लो जाके भी की गल है भाई इहदे नाल की अर्थ बणदे ने, कल नूं कितें किसे किसान नूं ना अग्ग ला देणा, इह तां लगदी है गल। प्रधान जी एक अपनी जथेबंदी का असूल सी कि आपने किसी भी सिंगर नूं अपनी स्टेज पर ना किसी सियासी नूं टाइम नहीं देना है, पर अज नाभे दे विच कुछ सिंगर ने तुहाडी स्टेज पर बोलिया जी, उहदे बारे की कहोगे जो। बिल्कुल ठीक है थोड़ी गल, इस तरह साडा विचार सी क्योंकि साढ़े जो जथेबंदी ने पिस विचारिया भी जिहड़े सिंगर अपनी स्टेज पर भी गीत गाउंदे ने लोक ये भी तो सिंगर ही ने, जिहड़े किसानी दे गीत गाउंदे ने साडे वह बिना साजां तों गाउंदे ने ये सिंगर ने, जिहड़े इन्हां सिंगरां तों बिना जिहड़े सिंगर मशहूर ने जिन्हां दी मानता ने बनिया होया भी ये किसानी दे गीत गाउंदे ने, गीत भैण भैण भरा इकट्ठे सुन सकदे ने, परिवार इकट्ठा सुन सकदा है, असीं उह चुणे कुछ असीं चुण के साडी सूबा कमेटी ने परसों फिर फैसला किया भी यार जिवें हरभजन मान है तो रणजीत बाबा है तो अपना जिवें पम्मी बाई है इन्हां दे बारे कुछ साडा इह बणिया, जां गुरदास मान दे भी गीत तकरीबन इहे जिहे ने भी जे कितें अपना 1-2 मिनट टाइम मंगण
ਤਾਂ ਇਹਨਾਂ ਨੂੰ ਨਾ ਉਹਨਾਂ ਦੇ ਬਰਾਬਰ ਰੱਖਿਆ ਜਾਵੇ, ਥੋੜ੍ਹਾ ਜਿਹਾ ਇਸ ਗੱਲ ਦਾ ਫਰਕ ਕੀਤਾ ਜਾਵੇ ਕਿ ਜਿਹੜੇ ਲੋਕ ਸੱਚਮੁੱਚ ਇਸ ਲਾਈਨ 'ਤੇ ਕਿਸਾਨੀ ਵਾਲੀ ਲਾਈਨ 'ਤੇ ਖੜ੍ਹ ਕੇ ਸੱਭਿਆ ਚੰਗੇ ਸੱਭਿਆਚਾਰ ਦੇ, ਅਸੀਂ ਚਾਹੁੰਦੇ ਹਾਂ ਵੀ ਤੂੰ ਗੀਤ ਗਾਓ। ਗੀਤ ਗਾਉਣਾ ਚਾਹੀਦਾ ਕਿਉਂਕਿ ਗੀਤ ਨਹੀਂ ਗਾਉਂਦਾ ਜੇ ਬੰਦਾ ਮਨ ਦਾ ਰਿਕ੍ਰੀਏਸ਼ਨ ਮਨ ਦੇ ਬਲਬਲੇ ਕਿੱਥੋਂ ਕੱਢੂਗਾ, ਕੋਈ ਗੀਤਾਂ ਰਾਹੀਂ ਕੱਢਦਾ। ਵੀ ਜਿਹੜੀ ਉਸ ਕਿਸਮ ਦੀ ਕੈਟੇਗਰੀ ਦੇ ਲੋਕ ਨੇ ਉਹਨਾਂ ਨੂੰ ਕਿਉਂ ਨਹੀਂ ਉਤਸ਼ਾਹਿਤ ਕਰਦੇ ਆਪਾਂ, ਉਹਨਾਂ ਨੂੰ ਕਿਉਂ ਇਹਨਾਂ ਦੇ ਬਰਾਬਰ ਕਿਉਂ ਰੱਖਦੇ ਹਾਂ, ਇੱਕੋ ਤੱਕੜੀ 'ਚ ਕਿਉਂ ਤੋਲਦੇ ਹਾਂ ਅਸੀਂ। ਇਸ ਕਰਕੇ ਅਸੀਂ ਇਹ ਫੈਸਲਾ ਸਾਨੂੰ ਕਰਨਾ ਪਿਆ। ਅਸੀਂ ਮੇਰੀ ਮੈਨੂੰ ਪੁੱਛ ਕੇ ਹਰਭਜਨ ਮਾਨ ਨੇ ਨੂੰ ਮਿੰਟ ਦਿੱਤੇ ਨੇ, ਉਹਨਾਂ ਨੇ ਜਿਹੜਾ ਉੱਥੇ ਰਣਜੀਤ ਬਾਵਾ ਬੋਲਿਆ 2 ਮਿੰਟ ਨਾਭੇ, ਉਹ ਵੀ ਮੈਨੂੰ ਪੁੱਛ ਕੇ ਜੇ ਪੰਮੀ ਬਾਈ ਆ ਜਾਂਦਾ ਸੀ ਉਹਨੂੰ ਟਾਈਮ ਦਿੰਦੇ। ਅਤੇ ਇੱਕ ਸਵਾਲ ਹੋਰ ਹੈ ਜੀ, ਜ਼ਿਆਦਾਤਰ ਜਦੋਂ ਵੀ ਆਪਣੀ ਸਵਾਲ ਲੋਕਾਂ ਦੇ ਮਨ 'ਚ ਚੱਲਦਾ ਰਹਿੰਦਾ ਵਿਕਣ ਦਾ ਕਿ ਆਗੂ ਵਿਕ ਜਾਣਗੇ ਜੀ, ਕਿਸਾਨ ਜੁਨੀਅਰ ਵਿਕ ਜਾਣਗੇ ਜੀ, ਖਿਆਲ ਰੱਖਿਓ ਲੋਕੋ, ਐਂ ਕਰ ਦਾਂਗੇ ਵਾਹ ਕਰ ਦਾਂਗੇ, ਉਹਨਾਂ ਨੂੰ ਨਾ ਤਾਂ ਉਹਨਾਂ ਕੋਲ ਕੋਈ ਠੋਸ ਸਬੂਤ ਹੁੰਦਾ, ਅਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਉਹ ਲੋਕਾਂ ਨੂੰ? ਲੋਕ ਨਹੀਂ ਗਲਤ ਕਹਿੰਦੇ, ਲੋਕ ਤਾਂ ਠੀਕ ਕਹਿੰਦੇ ਨੇ, ਇਹ ਤਾਂ ਆਪਾਂ ਲੋਕਾਂ ਨੂੰ ਕਹਿੰਦੇ ਰਹੇ ਵੀ ਯਾਰ ਲੋਕੋ ਖਿਆਲ ਰੱਖੋ ਲੋਕ ਵਿਕ ਜਾਂਦੇ। ਪਹਿਲਾਂ ਤਾਂ ਅਸੀਂ ਲੋਕਾਂ ਨੂੰ ਕਹਿੰਦੇ ਸੀ, ਹੁਣ ਉਸ ਜਗ੍ਹਾ 'ਤੇ ਅਸੀਂ ਆ ਗਏ, ਹੁਣ ਫਿਰ ਲੋਕਾਂ ਨੂੰ ਕਹਿੰਦੇ ਵੀ ਨਿਗਾਹ ਰੱਖਿਓ ਭਾਈ ਸਾਡੇ ਕਨੀ। ਹੁਣ ਇਹ ਸਾਡਾ ਸਵਾਲ ਹੈ, ਅਸੀਂ ਜੇ ਲੋਕਾਂ ਨੂੰ ਕਹਿ ਦਈਏ ਵੀ ਅਸੀਂ ਨਹੀਂ ਯਾਰ ਵਿਕਦੇ, ਭਲਾ ਇਹ ਗੱਲ ਕੀ ਠੀਕ ਹੈ ਵੀ ਸਾਡਾ ਇਹ ਕਹਿਣਾ? ਅਸੀਂ ਅਮਲ 'ਚ ਹੁਣ ਤੱਕ ਕਿਵੇਂ ਰਹੇ ਹਾਂ ਇਹ ਦੇਖ ਲਓ, ਸਾਡੇ ਮਰੇ ਤੋਂ ਬਾਅਦ ਫੈਸਲਾ ਕਰ ਲੈਣਗੇ ਲੋਕ ਵਿਕ ਗਿਆ ਸੀ ਕਿ ਮਰ ਗਿਆ ਸੀਗਾ, ਇਹ ਯਾਨੀ ਕਿਹਾ ਨਹੀਂ ਜਾ ਸਕਦਾ। ਸਾਡਾ ਇੱਕ ਕੰਫੀਡੈਂਸ ਲੋਕਾਂ ਦਾ, ਲੋਕਾਂ ਦਾ ਸਾਡੇ 'ਤੇ, ਇਹਨੂੰ ਬੁਝਾਉਣ ਦੀ ਖਾਤਰ, ਇਹਨੂੰ ਬਣਾਉਣ ਦੀ ਖਾਤਰ, ਇਹਨੂੰ ਪੱਕਾ ਕਰਨ ਦੀ ਖਾਤਰ, ਸਾਡੇ ਕੰਮ ਢੰਗ ਕਿਹੇ ਨੇ, ਸਾਡੀ ਅਮਲਦਾਰੀ ਕਿਹੋ ਜਿਹੀ ਆ ਫੀਲਡ 'ਚ, ਅਸੀਂ ਨਿਭ ਕਿਵੇਂ ਰਹੇ ਹਾਂ, ਸਾਡੇ ਦੁਸ਼ਮਣਾਂ ਨਾਲ ਰਿਸ਼ਤੇ ਕਿਹੋ ਜਿਹੇ ਨੇ, ਅਸੀਂ ਰਿਸ਼ਤਿਆਂ ਦੀ ਗੱਲ ਕਰਦੇ ਕਿਵੇਂ ਹਾਂ, ਅਸੀਂ ਜਦੋਂ ਉਹਨਾਂ ਨਾਲ ਗੱਲ ਕਰਦੇ ਹਾਂ ਮੇਜ਼ 'ਤੇ ਹੱਸ-ਹੱਸ ਕਰਦੇ ਹਾਂ ਕਿ ਆਪਣੀ ਜਥੇਬੰਦੀ ਦੀ ਪੋਲਸੀ ਮੁਤਾਬਕ ਕਰਦੇ ਹਾਂ, ਅਸੀਂ ਇਕੱਲੇ ਜਾ ਕੇ ਦਫ਼ਤਰ 'ਚ ਮਿਲਦੇ ਹਾਂ ਕਿ ਅਸੀਂ 4 ਬੰਦੇ ਨੂੰ ਨਾਲ ਲੈ ਕੇ ਜਾ ਕੇ ਮਿਲਦੇ ਹਾਂ, ਅਸੀਂ ਜਦੋਂ ਕੋਈ ਗੱਲਬਾਤ ਦਾ ਫੈਸਲਾ ਕਰਦੇ ਹਾਂ ਇਕੱਲੇ ਕਰਦੇ ਹਾਂ ਕਿ ਕਮੇਟੀ ਨੂੰ ਭਰੋਸੇ 'ਚ ਲੈਂਦੇ ਹਾਂ, ਅਸੀਂ ਜਥੇਬੰਦੀ ਦੇ ਕਾਇਦੇ ਕਾਨੂੰਨ ਦੀ ਉਲੰਘਣਾ ਕਰਦੇ ਹਾਂ ਕਿ ਜਥੇਬੰਦੀ ਦੇ ਕਾਇਦੇ ਕਾਨੂੰਨਾਂ ਮੁਤਾਬਕ ਚੱਲਦੇ ਹਾਂ? ਜੇ ਇਹ ਗੱਲਾਂ ਨੇ ਕੋਈ ਵਿਕ ਨਹੀਂ ਸਕਦਾ ਮੇਰੀ ਜਗ੍ਹਾ 'ਤੇ, ਮੈਂ ਜਾਵਾਂ ਜੇ ਇੱਥੇ ਜਥੇਬੰਦੀ ਕੀ ਵਿਗਾੜ ਦੂੰਗਾ, ਕੁੱਤੇ ਦੀ ਮੌਤ ਮਰਨਾ ਚਾਹੇ 100 ਵਾਰੀ ਮਰੀ ਜਾਵੇ ਜਥੇਬੰਦੀ ਚੱਲੂਗੀ, ਜਥੇਬੰਦੀ ਬੰਦੇ ਦੇ ਸਿਰ 'ਤੇ ਨਹੀਂ ਚੱਲਦੀ, ਜਥੇਬੰਦੀ ਅਸੂਲਾਂ ਵਾਲੀ ਜਥੇਬੰਦੀ ਹੈ, ਇਹ ਅਸੂਲਾਂ ਦੇ ਸਿਰ 'ਤੇ ਚੱਲਦੀ ਹੈ, ਜਿਹੜਾ ਇਹ 'ਚੋਂ ਲੰਘ ਕੇ ਚਾਹੇ ਸਾਰੀ ਦੀ ਸਾਰੀ ਸੂਬਾ ਕਬੱਡੀ ਖੂਹ ਦੇ ਖੱਡੇ 'ਚ ਡਿੱਪੇ, ਜਥੇਬੰਦੀ ਕੁਛ ਨਹੀਂ ਵਿਗੜਦਾ, ਇਹ ਲੋਕਾਂ ਦਾ ਭੁਲੇਖਾ ਹੈ, ਇਹ ਉਹ ਜਥੇਬੰਦੀ ਨਹੀਂ ਵੀ ਜੇ ਫਲਾਣਾ ਇੱਥੇ ਆ ਗਿਆ ਤਾਂ ਜਥੇਬੰਦੀ ਦਾ ਕੰਮ ਹੈ, ਜੇ ਜਥੇਬੰਦੀ ਦਾ ਨਾਂ ਆਇਆ ਤਾਂ ਇੱਥੇ ਕੰਮ ਨਹੀਂ। ਸਾਨੂੰ 6 ਮਹੀਨੇ ਹੋ ਗਏ ਬਾਈ ਜੀ ਘਰੇ ਬੈਠਿਆਂ ਨੂੰ, ਜਥੇਬੰਦੀ ਫੱਕ ਫੱਕ ਕਰਦੀ ਚੱਲਦੀ ਹੈ, ਹੁਣ ਤਾਂ ਸਾਨੂੰ ਐਂ ਹੋ ਗਿਆ ਵੀ ਸਾਨੂੰ ਕਿਤੇ ਪੁੱਛ ਗਿੱਛੀ ਨਾ ਘੱਟ ਜੇ ਸਾਡੀ, ਤਾਂ ਹੁਣ ਲੱਗਿਆ ਸੀ ਇਹਨਾਂ 'ਚ, ਸਾਨੂੰ ਜੇ ਨਾ ਵੀ ਹੋਈ ਅਸੀਂ ਜੇ ਕੱਲ੍ਹ ਨੂੰ ਮਰ ਜੇ ਜਥੇਬੰਦੀ ਨਹੀਂ ਕੱਖ ਵਿਗੜਦਾ, ਜਥੇਬੰਦੀ ਕਾਇਦੇ ਕਾਨੂੰਨ ਦੀ ਜਥੇਬੰਦੀ ਹੈ, ਜਥੇਬੰਦੀ ਅਸੂਲਾਂ ਦੀ ਜਥੇਬੰਦੀ ਹੈ, ਉਹ 'ਤੇ ਖੜ੍ਹ ਕੇ ਪਹਿਰੇਦਾਰ ਆ, ਜਗਿੰਦਰ ਹੋਇਆ ਕਿ ਦਰਬਾਰਾ ਹੋਇਆ, ਜਗਿੰਦਰ ਹੋਇਆ ਕਿ ਜਸਵਿੰਦਰ ਹੋਇਆ, ਕੋਈ ਵੀ ਆ, ਇਹਦੇ ਮਤਲਬ ਕੋਈ ਮਤਲਬ ਨਹੀਂ, ਜਗਿੰਦਰ ਨਾਲ ਕੋਈ ਮਤਲਬ ਨਹੀਂ, ਅਸੂਲਾਂ ਨਾਲ ਮਤਲਬ ਹੈ। ਜਿੱਦਾਂ ਸਾਡੀ ਲਾਈਨ ਤੋਂ ਅਸੀਂ ਗੱਡੀ ਉਤਰ ਗਈ, ਉਦਾਂ ਬਾਈ ਇਹਨੂੰ ਕੋਈ ਬਚਾਉਣ ਵਾਲੇ ਨਹੀਂ, ਜਾਊਗੀ ਖੂਹ 'ਚ, ਲਾਈਨ 'ਤੇ ਖੜ੍ਹੇ ਆ, ਲਾਈਨ 'ਤੇ ਪਹਿਰੇਦਾਰ ਆ। ਪਿਛਲੇ ਦਿਨਾਂ 'ਚ ਹੀ ਪੰਜਾਬ 'ਚ ਇੱਕ ਕਾਫੀ ਮੁੱਦਾ ਚੱਲਿਆ ਸੀ ਕਿ ਬਾਹਰੋਂ ਜਿਹੜੇ ਸਮਾਜ ਸੇਵੀ ਨੂੰ ਪੈਸੇ ਭੇਜਦੇ ਹੁੰਦੇ ਸੀ, ਕੋਈ ਉਹਦੇ ਕਾਰਨ ਕੋਈ ਤੁਹਾਨੂੰ ਕੋਈ ਫੰਡਾਂ ਦੀ ਕਿਸੇ ਨੇ ਔਫਰ ਕਰੀ ਹੈ ਵੀ ਅਸੀਂ ਤੁਹਾਨੂੰ ਪੈਸੇ ਭੇਜ ਰਹੇ ਹਾਂ, ਜੇ ਕੋਈ ਭੇਜ ਰਿਹਾ ਤਾਂ ਉਹ ਸਹੀ ਭੇਜ ਰਿਹਾ? ਪੂਰੇ ਜਿਹੜੇ ਪੈਸੇ ਸਾਨੂੰ ਆਏ ਆ ਬਾਹਰੋਂ, ਅਸੀਂ ਜਦੋਂ ਪਿੱਛੇ ਕਰੋਨਾ ਵੇਲੇ ਮਜ਼ਦੂਰਾਂ ਨੂੰ ਰਾਸ਼ਨ ਵੰਡਿਆ ਉਦੋਂ ਆਏ ਨੇ ਸਾਨੂੰ ਬਾਹਰੋਂ ਪੈਸੇ, ਉਹ ਪੈਸੇ ਜਿਹੜੇ ਲੋਕਾਂ ਤੋਂ ਆਏ ਨੇ ਉਹਨਾਂ ਨੂੰ ਅਸੀਂ ਜਾਣਦੇ ਸੀ, ਜਿੰਨਾ ਚਿਰ ਅਸੀਂ ਸੰਸਥਾਵਾਂ ਨੂੰ ਭੇਜਦੀਆਂ ਨੇ, ਸਾਨੂੰ ਕੋਈ ਸੰਸਥਾ ਭੇਜਦੀ ਹੈ ਉਹ ਪੈਸੇ ਉਹਨਾਂ ਨਾਲ ਅਸੀਂ ਪਹਿਲਾਂ ਗੱਲ ਕਰਦੇ ਹਾਂ, ਫਿਰ ਅਸੀਂ ਹਿਸਾਬ ਕਿਤਾਬ ਵੀ ਦਿੰਦੇ ਹਾਂ, ਆਪਦੀ ਜਥੇਬੰਦੀ ਵੀ ਦਿੰਦੇ ਹਾਂ, ਬਾਹਰ ਵੀ ਦਿੰਦੇ ਹਾਂ, ਸੱਥਾਂ 'ਚ ਵੀ ਲਾਉਂਦੇ ਹਾਂ। ਯਾਨੀ ਅਸੀਂ ਜਦੋਂ ਪੈਸੇ ਕਿਸੋਂ ਲੈਂਦੇ ਹਾਂ ਬਾਹਰੋਂ, ਅਸੀਂ ਬਹੁਤ ਸੋਚ ਸਮਝ ਕੇ ਪੈਸਾ ਪੜਦੇ ਹਾਂ। ਤੁਸੀਂ ਸਾਨੂੰ ਦੇਖਿਆ ਹੋਣਾ ਸਟੇਜਾਂ 'ਤੇ, ਕੋਈ ਅਣਜਾਣ ਬੰਦਾ ਆ ਕੇ ਕਹੇ ਜੀ ਮੈਂ 5000 ਪੰਡ ਦਾ ਦੇਣਾ ਚਾਹੁੰਦਾ, ਅਸੀਂ ਕਹਿੰਦੇ ਬਾਈ ਨਹੀਂ, ਪਹਿਲਾਂ ਦੱਸ ਵੀ ਹੈ ਕੌਣ, ਤੂੰ ਕਿਹੜੇ ਪਾਸਿਓਂ ਫੰਡ ਦੇ ਰਿਹਾ? ਅਸੀਂ ਬਹੁਤ ਪੜਤਾਲ ਨਾਲ ਫੰਡ ਦਿੰਦੇ ਹਾਂ, ਕਾਰਨ ਇਹ ਵੀ ਸਾਡੇ ਫੰਡਾਂ ਦਾ ਖਰਚਾ ਵੀ ਤੁਸੀਂ ਦੇਖ ਲਓ ਵੀ ਕਿੰਨਾ ਹੈ, ਸਾਨੂੰ ਲੋਕਾਂ ਤੋਂ ਇੰਨਾ ਭਰੋਸਾ ਹੈ, ਸਾਨੂੰ ਫੰਡ ਲੋਕ ਮੁੱਕਣੇ ਨਹੀਂ ਬਾਈ ਦਿੰਦੇ, ਸਾਡੇ ਕੋਲ ਫੰਡਾਂ ਦੀ ਕਦੇ ਘਾਟ ਪਈ ਏ ਨਹੀਂ। ਸਾਨੂੰ ਜੇ ਐਂ ਹੋ ਜਾਵੇ ਵੀ 2 ਲੱਖ ਰੁਪਈਆ ਅੱਜ ਵੱਧ ਲੱਗ ਗਿਆ ਅਤੇ 2 ਲੱਖ ਦੀ ਲੋੜ ਹੈ, ਆਹ ਪੰਡਾਲ ਪਿਆ ਤੜਕੇ ਆ ਜੀ, ਤੜਕੇ ਲੋਕਾਂ ਨੂੰ ਕਹਿ ਦੇਣਦੇ ਵੀ ਬਾਈ ਆਪਣੇ ਕੋਲ ਇੰਨੇ ਪੈਸੇ ਘੱਟ ਗਏ, ਇੰਨੇ ਪੈਸਿਆਂ ਦੀ ਲੋੜ ਹੈ, ਇੱਕ ਬੰਦਾ ਪੰਡਾਲ 'ਚ ਨਹੀਂ ਜਾਂਦਾ, ਸਟੇਜ 'ਤੇ ਪੱਲੀ ਵਿਛਾ ਦਾਂਗੇ, ਤੇਰੇ ਸਾਹਮਣੇ ਜੇ 1 ਲੱਖ ਰੁਪਈਆ ਨਾ ਸਟੇਜ 'ਤੇ ਆ ਗਿਆ ਤਾਂ ਕਹਿ ਦੇਣੀ, ਇੰਨਾ ਕੰਫੀਡੈਂਸ ਕਰਦੇ ਹਾਂ ਅਸੀਂ ਲੋਕਾਂ 'ਤੇ। ਪਟਿਆਲੇ ਧਰਨੇ ਦੌਰਾਨ ਤਕਰੀਬਨ ਕਿੰਨਾ ਖਰਚਾ ਆ ਗਿਆ ਸੀ? ਗੱਪ ਮਾਰ ਦਈਏ ਕਿ ਸਹੀ ਦੱਸ ਦਈਏ, ਲਗਭਗ 60 ਲੱਖ ਵਿੱਚ ਹੀ ਵਹੀਕਲਾਂ ਦਾ ਕਿਰਾਇਆ ਵਿੱਚ ਹੀ ਸਾਰਾ,
ਤੇ ਦੂਜੀ ਗੱਲ ਮੇਰੀ ਹੋਰ ਇੱਕ ਮੈਂ ਹੋਰ ਵੀ ਗੱਲ ਨੋਟ ਕਰੀ ਹੈ ਖਰ ਤੁਹਾਡੀ ਡਿਸਟੈਂਸ ਦਾ ਬਹੁਤ ਖਿਆਲ ਰੱਖਦੇ ਹੋ ਤੁਸੀਂ ਹੁਣ ਵੀ ਮਾਸਕ ਬੰਨਿਆ ਹੋਇਆ ਇਹ ਤਾਂ ਫਿਰ ਅਸੀਂ ਇਹ ਸਮਝਦੇ ਹਾਂ ਵੀ ਕਰੋਨਾ ਹੈਗਾ ਜੇ ਹੁਣ ਆ ਡਿਸਟੈਂਸ ਖਤਮ ਕੀਤਾ ਇਹ ਤਾਂ ਮੋਦੀ ਕਿਲਾਣੇ ਨੇ ਕੀਤਾ ਅਸੀਂ ਤਾਂ ਰੱਖਣਾ ਚਾਹੁੰਦੇ ਸੀ ਹੁਣ ਇਹਨਾਂ ਨੇ ਬੱਸਾਂ 'ਚ ਆਗਿਆ ਦੇ ਦਿੱਤੀ ਭੀੜ ਭੀੜ ਕਰੋਨਾ ਦੀ ਆੜ 'ਚ ਜ਼ਮੀਨਾਂ ਖੋਣ ਤੱਕ ਵੱਗ ਗਏ ਕਰੋਨਾ ਦੀ ਅੱਜ ਰੋਟੀ ਦਾ ਸਵਾਲ ਉੱਠ ਖੜਿਆ ਹੁਣ ਲੋਕਾਂ ਨੇ ਇਹ ਕਿਹਾ ਵੀ ਮੌਤ ਦੇ ਫਰੰਟ ਤਾਂ ਇੱਧਰ ਦੀ ਆ ਗਏ ਮੌਤ ਤਾਂ ਇੱਧਰ ਦੀ ਆ ਗਈ ਆਹ ਮੌਤ ਨੇੜੇ ਹੈ ਕਿ ਭਾਈ ਉੱਧਰਲੀ ਨੇੜੇ ਹੈ ਇਹ ਕਹਿੰਦੇ ਵੀ ਕਰੋਨਾ 'ਚ ਤਾਂ ਜਦੋਂ ਆਊਗੀ ਆਊਗੀ ਇੱਧਰ ਦੀ ਮੌਤ ਦੇ ਫਰੰਟ ਸਿੱਧੀ ਆ ਗਏ ਫਿਰ ਦੇਖ ਲਾਂਗੇ ਇਸ ਕਰਕੇ ਲੋਕਾਂ ਨੇ ਪਰਵਾਹ ਕਰਤੀ ਕਰੋਨਾ ਕਰੋਨਾ ਰੋਲ ਤਾਂ ਕਿਧਰ ਹੀ ਗਿਆ ਕਰੋਨਾ ਉੱਡ ਗਿਆ ਪਿਛਲੇ ਟਾਈਮ 'ਚ ਜਿਹੜੇ ਪਿਛਲੇ ਲੰਘੇ ਦੇ ਕੁਛ ਪਿਛਲੇ ਮਹੀਨੇ ਲੰਘੇ ਨੇ ਸਰਕਾਰ ਵੱਲੋਂ ਲਾਕਡਾਊਨ ਸੀ ਲਾਕਡਾਊਨ ਦੇ ਜੋ ਉਸ ਦੌਰਾਨ ਬਹੁਤ ਲੋਕਾਂ ਦਾ ਤੱਕ ਜੇ ਕਹੀਏ ਰੋਟੀ ਪਾਣੀ ਦੀ ਬਹੁਤ ਦਿੱਕਤ ਆਈ ਹੈ ਆਪਣੇ ਜਥੇਬੰਦੀ ਨੇ ਸਾਥ ਦਿੱਤਾ ਕੁਛ ਲੋਕਾਂ ਦਾ ਅਸੀਂ ਲਗਭਗ 1 ਕਰੋੜ ਰੁਪਈਏ ਦਾ ਰਾਸ਼ਨ ਮਜ਼ਦੂਰਾਂ ਨੂੰ ਵੰਡੇ ਮੇਰੇ ਖਿਆਲ 'ਚ ਇਹ ਨਾ ਕਦੇ ਅਸੀਂ ਐਂ ਪ੍ਰਚਾਰ ਕਰਿਆ ਵੀ ਅਸੀਂ 1 ਕਰੋੜ ਦਾ ਰਾਸ਼ਨ ਵੰਡਦਾ ਸਾਰੇ ਪਿੰਡਾਂ 'ਚ ਸਾਨੂੰ ਬਹੁਤ ਲੋਕਾਂ ਨੇ ਮਦਦ ਕੀਤੀ ਹੈ ਬਹੁਤ ਬੰਦਿਆਂ ਨੇ ਸਾਨੂੰ ਮਦਦ ਕੀਤੀ ਹੈ ਜਥੇਬੰਦੀਆਂ ਨੇ ਵੀ ਕੀਤੀ ਹੈ ਬਾਹਰੋਂ ਵੀ ਮਦਦ ਆਈ ਹੈ ਲੋਕਾਂ ਤੋਂ ਇਕੱਠੇ ਕਰਕੇ ਮਜ਼ਦੂਰਾਂ ਨੂੰ ਫੰਡ ਵੰਡਿਆ 1 ਕਰੋੜ ਰੁਪਈਏ ਦਾ ਅਸੀਂ ਉਹ ਉਸ ਸਮੇਂ ਪੂਰੀ ਯਾਨੀ ਸਾਨੂੰ ਇਸ ਗੱਲ 'ਤੇ ਮਾਣ ਹੈ ਵੀ ਸਾਨੂੰ ਸਰਕਾਰੀ ਸੰਸਥਾਵਾਂ ਵੀ ਕਹਿਣ ਲੱਗ ਗਈਆਂ ਸੀ ਵੀ ਜਿਹੜਾ ਤੁਹਾਡਾ ਰਾਸ਼ਨ ਵੰਡਣ ਦਾ ਤਰੀਕਾਕਾਰ ਹੈ ਉਹ ਸਰਕਾਰ ਕੋਲ ਨਹੀਂ ਹੈ ਇੰਨੇ ਢੰਗ ਨਾਲ ਅਸੀਂ ਤਰੀਕਾ ਨਾਲ ਵੰਡਣਾ ਸੋਸ਼ਲ ਡਿਸਟੈਂਸ ਦਾ ਵੀ ਖਿਆਲ ਰੱਖਣਾ ਕਰੋਨਾ ਵਾਲਾ ਖਿਆਲ ਵੀ ਰੱਖਣਾ ਅਤੇ ਰਾਸ਼ਨ ਇਹ ਵੀ ਵੰਡਣਾ ਵੀ ਇਹ ਘਰ ਰਹਿ ਨਾ ਜਾਵੇ ਆਹ ਕਾਂਗਰਸੀ ਦਾ ਆਹ ਅਕਾਲੀ ਦਾ BJP ਦਾ ਅਸੀਂ ਕੋਈ ਮਤਭੇਦ ਨਹੀਂ ਰੱਖਿਆ ਅਤੇ ਵੰਡਦੇ ਰਹੇ ਹਾਂ ਸਾਨੂੰ ਬਹੁਤ ਸਾਰੇ ਘਰਾਂ ਦੇ ਵਿੱਚੋਂ ਐਂ ਹੰਗਾਰਾ ਮਿਲਿਆ ਵੀ ਬਾਈ ਜੀ ਸਾਡੇ ਕੋਲ ਤਾਂ ਹੈਗਾ ਇਹਨਾਂ ਨੂੰ ਦੇ ਦਿਉ ਜੇ ਕਿਸੇ ਨੂੰ ਦੇ ਵੀ ਆਉਣਾ ਤਾਂ ਉਹਨੇ ਮੋੜ ਕੇ ਕਹਿਣਾ ਵੀਰ ਜੀ ਸਾਡੇ ਕੋਲ ਤਾਂ ਰਾਸ਼ਨ ਹੈਗਾ ਤੁਸੀਂ ਫਲਾਣੇ ਨੂੰ ਦੇ ਦਿਉ ਐਂ ਰਾਸ਼ਨ ਵੰਡਿਆ ਸੀ ਇੱਕ ਟਰਾਈਡੈਂਟ ਦੀ ਕੁਛ ਗੱਲਬਾਤ ਹੈ ਉਹ ਲੋਕਾਂ ਤੋਂ ਸੁਣੀ ਆ ਉਹ ਅੱਜ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਆ ਉਹ ਜੋ ਟਰਾਈਡੈਂਟ ਵਾਲਾ ਨੇ ਸਾਨੂੰ ਭਰੋਸਾ ਦਵਾਇਆ ਸਾਡੇ ਆਗੂ ਨੂੰ ਫੋਨ ਕੀਤਾ ਪਹਿਲਾਂ ਮਸਲਾ ਕੀ ਸੀ ਸਾਰਾ ਉਹ ਟਰਾਈਡੈਂਟ ਦੀ ਪਿਛਲੇ ਦੀ ਗੱਲ ਕਰਦੇ ਹੋ ਜੀ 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 ਪਿਛਲੇ ਉਹ ਪਿਛਲਾ ਉਹਨਾਂ ਨੇ ਰਾਜੇ ਦਾ ਰਾਜ ਸੀਗਾ 2002 'ਚ ਆ ਗਿਆ ਸੀ ਅਤੇ 2005 ਦੇ ਵਿੱਚ ਉਹਨੇ ਜ਼ਮੀਨ ਅਕਾਇਰ ਕੀਤੀ ਸੀ ਪੌਣੇ 400 ਏਕੜ 376 ਏਕੜ ਜ਼ਮੀਨ ਉਹਨੇ ਜਬਰੀ ਅਕਾਇਰ ਕਰ ਲਈ ਸੀ ਮਤਲਬ ਜਬਰੀ ਅਕਾਇਰ ਕਰਕੇ 8 ਲੱਖ ਦੇ ਰੇਟ 'ਤੇ ਉਹਨਾਂ ਨੇ ਪੈਸੇ ਜਮ੍ਹਾਂ ਕਰਾ ਕੇ ਅਵਾਰਡ ਜਾਰੀ ਕਰਤਾ ਅਵਾਰਡ ਜਾਰੀ ਕਰਕੇ ਉਹਨਾਂ ਨੇ ਕੀ ਕੀਤਾ ਵੀ ਉਹਨਾਂ ਨੂੰ ਕਿਹਾ ਵੀ ਪੈਸੇ ਚੱਕ ਲਓ ਭਾਈ ਉਹਨਾਂ ਦੀਆਂ ਖੜੀਆਂ ਕਣਕਾਂ 'ਤੇ ਕਬਜ਼ੇ ਕਰ ਲਏ ਬਸੀਨਾਂ 'ਤੇ ਕਬਜ਼ੇ ਕਰ ਲਏ ਮੋਟਰਾਂ 'ਤੇ ਕਰਜ਼ੇ ਤਾਰ ਮਾਰ ਕੇ ਕੰਧ ਮਾਰ ਕੇ ਜਦੋਂ ਉਹ ਖੇਤਾਂ 'ਚ ਵੜਨ ਲੱਗੇ ਉਹਨਾਂ 'ਤੇ ਲਾਠੀ ਚਾਰਜ ਕਰਤਾ ਉਹ ਲੜਾਈ ਜਦੋਂ ਲਾਠੀ ਉਹ ਪਹਿਲਾਂ ਜਦੋਂ ਲੜ ਰਹੇ ਸੀ ਉਦੋਂ ਅਸੀਂ ਉੱਥੇ ਗਏ ਉਦੋਂ ਕੋਈ ਹੋਰ ਜਥੇਬੰਦੀ ਲੜ ਰਹੀ ਸੀ ਮੂਹਰੇ ਉਹਨਾਂ ਜਥੇਬੰਦੀਆਂ ਨੇ ਸਾਨੂੰ ਨੇੜੇ ਨਹੀਂ ਲੱਗਣ ਦਿੱਤਾ ਜਦੋਂ ਇਹ ਲੜਾਈ ਹਾਰ ਗਏ 307 ਦੇ ਪਰਚੇ ਹੋ ਗਏ ਤਾਰ ਮਾਰ ਕੇ ਕਬਜ਼ਾ ਕਰ ਲਿਆ ਫਿਰ ਸਾਨੂੰ ਐਂ ਹੋਇਆ ਵੀ ਹੁਣ ਤਾਂ ਸਿਰ ਤੋਂ ਦੀ ਲੰਘ ਗਿਆ ਪਾਣੀ ਵੀ ਹੁਣ ਜਾਈਏ ਫਿਰ ਉਹ ਅਸੀਂ ਘੋਲ ਫੜਿਆ ਅਤੇ ਅਸੀਂ ਘੋਲ ਉਹ ਅਵਾਰਡ ਰੱਦ ਕਰਵਾਇਆ ਦੁਬਾਰੇ ਲੜੇ ਉਹਦੀ ਸਾਡੀ ਵੀਡੀਓ ਵੀ ਹੈ ਜਿਸ ਨੂੰ ਦਿਖਾਵਾਂਗੇ ਕਿਤੇ ਜਿਸ ਨੂੰ ਆਪਣੇ ਪਈ ਵੀ ਹੋਊਗੀ ਕੋਈ ਚਿੱਪ ਉਹ ਚਿੱਪ 'ਤੇ ਤੁਸੀਂ ਦੇਖੋ ਸਾਡਾ ਕਿਵੇਂ ਦਿਨ ਦਿਹਾੜੇ ਸਾਡੀ ਟੱਕਰ ਹੋਈ ਆ ਉੱਥੇ ਕਿਵੇਂ ਪੁਲਿਸ ਭੱਜੀ ਹੈ ਇਹ 31 ਜਨਵਰੀ 2007 ਦੀ ਹੈ ਉਦੋਂ ਸਾਡੀ ਦਿਨ ਦਿਹਾੜੇ ਟੱਕਰ ਪਈ ਹੈ ਰਾਜੇ ਦਾ ਰਾਜ ਸੀ ਉਦੋਂ ਅਤੇ ਸਾਡੇ ਬੰਦੇ ਜ਼ਖਮੀ ਵੀ ਹੋਏ ਨੇ 307 ਦੇ ਮੁਕੱਦਮਿਆਂ 'ਚ ਮੈਂ ਉਦੋਂ ਜੇਲ੍ਹ 'ਚ ਵੀ ਗਿਆ ਸੀ ਅਤੇ ਉਹਨਾਂ ਦੇ ਵਿੱਚ ਉਦੋਂ ਫਿਰ ਅਸੀਂ ਇਹ ਘੋਲ ਜਿੱਤ ਕੇ 70% ਕੀਮਤ ਅਵਾਰਡ ਰੱਦ ਕਰਿਆ 70% ਉਹਦੀ ਕੀਮਤ ਵਧਾਈ ਜ਼ਮੀਨ ਦੀ ਅਤੇ ਮੋਟਰਾਂ ਦੇ ਪੈਸੇ ਫਸਲ ਦੇ ਪੈਸੇ ਦਰੱਖਤਾਂ ਦੇ ਪੈਸੇ ਕੋਠਿਆਂ ਦੇ ਪੈਸੇ ਬਿਨਾਂ ਰਜੇ ਜ਼ਮੀਨ ਕਿਸੇ ਨੇ ਲੈਣੀ ਆ ਰਜਿਸਟਰੀ ਖਰਚੇ ਤੋਂ ਬਿਨਾਂ ਯਾਨੀ ਕੁੱਲ ਪੈਸੇ ਜਿਹੜੇ ਬਣੇ ਸੀ ਉਹ 26 ਕਰੋੜ ਰੁਪਈਆ ਵੱਧ ਹੋਰ ਉਹ DC ਦੇ ਰਾਹੀਂ ਇਕੱਲੇ ਇਕੱਲੇ ਬੰਦੇ ਨੂੰ ਬੁਲਾ ਕੇ ਐਂ ਬਣਵਾਇਆ ਸੀ ਕੋਈ ਤੁਹਾਨੂੰ ਉਹਦੇ ਵਿੱਚ ਤੁਹਾਨੂੰ ਵੀ ਆਫਰ ਆਈ ਸੀ ਕਿ ਤੁਸੀਂ ਵੰਡੋ ਪੈਸੇ ਆ ਇਹ ਦਾਅ ਹੁੰਦੇ ਨੇ ਪੋਲੀਟੀਕਲ ਲੋਕਾਂ ਦੇ ਉਹਨਾਂ ਨੇ ਵੀ 26 ਕਰੋੜ ਤੁਹਾਨੂੰ ਧਰ ਦਿੰਦੇ ਹਾਂ ਰੱਖ ਦਿੰਦੇ ਹਾਂ ਜੀ ਤੁਸੀਂ ਵੰਡ ਦਿਓ ਇਹਦਾ ਮਤਲਬ ਇਹ ਵੀ ਅਸੀਂ ਛਿੱਤਰ ਖਾਈਏ ਲੋਕਾਂ ਦੇ ਅਸੀਂ ਸਾਨੂੰ ਇਹ ਪਤਾ ਸੀ ਵੀ ਇਹ ਜਿੱਡਾ ਵੱਡਾ ਘੋਲ ਹੈ ਇਹ ਤਾਂ ਬਚ ਕੇ ਚੱਲਣਾ ਪਊਗਾ ਅਸੀਂ ਕਿਹਾ ਵੀ 1 ਰੁਪਈਆ ਨਹੀਂ ਕੋਈ ਹੱਥ ਲਾਉਣ ਦਿੰਦੇ ਅਸੀਂ ਕਿਸੇ ਨੂੰ ਤੁਹਾਡਾ DC ਜ਼ਿੰਮੇਵਾਰ ਹੈ ਤੁਹਾਡਾ SDM ਜ਼ਿੰਮੇਵਾਰ ਹੈ ਤੁਹਾਡੀ ਪੁਲਿਸ ਜ਼ਿੰਮੇਵਾਰ ਹੈ
ਤੁਹਾਡੇ ਪਟਵਾਰੀ ਮਾਲ ਮਹਿਕਮਾ ਬੈਠਾ, ਤਹਿਸੀਲਦਾਰ ਬੈਠਾ, ਇਕੱਲੇ ਇਕੱਲੇ ਬੰਦੇ ਨੂੰ ਪੁੱਛੋ ਵੀ ਤੇਰੀ ਕਿੰਨੀ ਜ਼ਮੀਨ ਹੈ ਭਾਈ, ਤੇਰੀ ਇੰਨੀ ਜ਼ਮੀਨ ਬਣਦੀ ਹੈ, ਇੰਨੇ ਏਕੜ ਤੇਰੀ ਕਣਕ ਸੀ, ਆਹ ਤੇਰਾ ਕੋਠਾ ਸੀ, ਆਹ ਤੇਰਾ ਕਨੈਕਸ਼ਨ ਸੀ, ਇੰਨੇ ਦਰਖਤ ਸੀ, ਇੰਨੀ ਤੇਰੀ ਤੂੜੀ ਦੇ ਪੈਸੇ ਬਣਦੇ ਨੇ, ਆਹ ਚੱਕੋ। ਇਕੱਲੇ ਇਕੱਲੇ ਨੇ ਸਾਈਨ ਕਰਾ ਕੇ ਜਦੋਂ ਬਾਹਰ ਨਿਕਲਦਾ ਸੀ ਅਸੀਂ ਪੁੱਛਦੇ ਸੀ ਵੀ ਤੇਰੇ ਨਾਲ ਕੋਈ ਬੇਇਨਸਾਫੀ ਤਾਂ ਨਹੀਂ ਹੋਈ, ਪੂਰੇ ਪੈਸੇ ਮਿਲ ਗਏ? ਉਹ ਕਹਿੰਦੇ ਸੀ ਹਾਂ। ਐਂ ਬਾਈ ਜੀ ਪੈਸੇ ਦਵਾਏ ਨੇ ਅਤੇ ਲੋਕਾਂ ਨੇ ਸਾਨੂੰ ਰੱਜ ਕੇ ਫੰਡ ਦਿੱਤਾ ਬਾਈ, ਉਹ ਅਸੀਂ ਹੱਸ ਕੇ ਲਿਆ, ਕਿਉਂ ਅਸੀਂ ਵੀ ਹੱਸ ਕੇ ਖਰਚ ਕੀਤਾ। ਸਾਡੇ ਪੱਟਾਂ 'ਚੋਂ ਰਬੜ ਦੀਆਂ ਗੋਲੀਆਂ ਸਾਡੇ ਬੰਦਿਆਂ ਦੇ ਹੁਣ ਤੱਕ ਨਹੀਂ ਨਿਕਲੀਆਂ, ਇੱਕ ਬੰਦੇ ਦੀ ਅੱਖ ਚਲੀ ਗਈ। ਸਾਡੇ ਬੰਦੇ ਭਿੜ ਨੇ ਪੁਲਿਸ ਨਾਲ ਦਿਨ ਦਿਹਾੜੇ, ਦਿਨ ਦੇ 2 ਵਜੇ 31 ਜਨਵਰੀ 2007 ਨੂੰ ਐਂ ਟੱਕਰ ਹੋਈ ਹੈ ਫਸਮੀ 2 ਵਜੇ, ਅਤੇ ਪੁਲਿਸ ਐਂ ਭੱਜੀ ਹੈ। ਸਾਡੀ ਰਿਕੁਐਸਟ, ਉਹਦੀ ਚਿੱਪ ਹੈ ਸਾਡੇ ਕੋਲ, ਉਹਦੀ ਜੇ ਕਿਤੇ ਦੇਖਣਾ ਹੋਵੇ ਉਹਦਾ ਖੇਡ। ਹੁਣ ਪੰਜਾਬ ਦੇ ਜੋ ਲੋਕ ਹੁਣ ਤੁਹਾਡਾ ਸਾਥ ਦੇ ਰਹੇ ਨੇ, ਲੋਕਾਂ ਤੋਂ ਖੁਸ਼ ਹੋ ਸਭ ਤੋਂ? ਅਸੀਂ ਤਾਂ ਉਦੋਂ ਦੀ ਖੁਸ਼ ਹਾਂ, ਸਾਨੂੰ ਪਤਾ ਸੀ ਵੀ ਦੇਣਗੇ ਸਾਥ, ਜਦੋਂ ਘੱਟ ਦਿੰਦੇ ਸੀ ਅਸੀਂ ਤਾਂ ਉਦੋਂ ਵੀ ਲੋਕਾਂ ਨੂੰ ਕਹਿੰਦੇ ਸੀ, ਸਾਨੂੰ ਬੰਦੇ ਕਹਿੰਦੇ ਬਾਈ ਜੀ ਕੋਈ ਤੁਰਦਾ ਹੀ ਨਹੀਂ ਯਾਰ ਪਿੰਡ 'ਚੋਂ, ਸਾਡਾ ਪਿੰਡ ਤਾਂ ਯਾਰ ਐਡਾ ਨਿਕੰਮਾ, ਇਹ ਤਾਂ ਤੁਰਦੇ ਨਹੀਂ, ਸਾਡੇ ਪਿੰਡ ਦੇ ਲੋਕ ਤਾਂ ਵੱਢਣ ਜੋਗੇ ਨੇ ਤਾਂ ਤੁਰਦੇ ਨਹੀਂ। ਉਹ ਮੈਂ ਕਿਹਾ ਤੁਹਾਡੇ 'ਚ ਨੁਕਸ ਹੈ ਬਾਈ, ਆਪਣੇ 'ਚ ਨੁਕਸ ਹੈ, ਲੋਕਾਂ 'ਚ ਨਹੀਂ ਕੋਈ ਨੁਕਸ। ਲੋਕਾਂ ਦਾ ਭਰੋਸਾ ਵੱਧ ਕਿਵੇਂ ਜਾਵੇ? ਕਦੇ ਫਲਾਣਾ ਵਿਕ ਗਿਆ, ਕਦੇ ਧਮਕਾਉਣਾ ਵਿਕ ਗਿਆ, ਕਦੇ ਫਲਾਣਾ ਵਿਕ ਗਿਆ, ਕਦੇ ਧਮਕਾਉਣਾ, ਕਿੱਡੀ ਵਾਰੀ ਵੱਡੀ ਵੱਡੀਆਂ ਲਹਿਰਾਂ ਹੋਈਆਂ ਨੇ ਅਤੇ ਮੂਹਰਲੇ ਲੀਡਰ ਵਿਕ ਜਾਂਦੇ ਨੇ, ਲੋਕ ਭਰੋਸਾ ਕਰ ਕਿਵੇਂ ਲੈਣ? ਤੁਸੀਂ ਲੋਕਾਂ ਖਾਤਰ ਕੀਤਾ ਕੀ ਹੈ? ਜਦੋਂ ਲੋਕਾਂ ਖਾਤਰ ਕਰੋਗੇ ਲੋਕ ਦੇਖ ਲੈਣਗੇ। ਲੋਕ ਨਹੀਂ ਜਾਂ ਲੋਕਾਂ ਦੀਆਂ ਅੱਖਾਂ ਨੇ, ਲੋਕਾਂ ਦੇ ਦਿਮਾਗ ਹੈ, ਲੋਕ ਸੋਚਦੇ ਨੇ, ਲੋਕ ਪਰਖਦੇ ਨੇ। ਅਸੀਂ ਹੁਣ ਤੁਸੀਂ ਆਪਣੇ ਇਲਾਕੇ ਦੇ ਰਹਿਣ ਵਾਲੇ ਹੋ, ਕਦੇ ਤੁਸੀਂ ਸੁਣਿਆ ਵੀ ਸਾਡੀ ਜਥੇਬੰਦੀ ਦਾ ਫਲਾਣਾ ਆਗੂ ਵਿਖਾਊ ਹੋ ਗਿਆ? ਕਦੇ ਨਹੀਂ ਸੁਣਿਆ ਹੋਣਾ। ਮੈਂ ਤੁਹਾਡੇ ਇਲਾਕੇ ਦੇ ਵਿੱਚ ਬੈਠਾ, ਮੇਰੇ ਪਿੰਡਾਂ ਦੇ ਤੁਸੀਂ ਲੋਕ ਹੋ, ਮੈਨੂੰ ਪਿੰਡਾਂ ਦੇ ਵਿੱਚੋਂ ਕਦੇ ਨਹੀਂ ਕਿਹਾ ਆ ਜਾਂਦਾ ਯਾਰ ਠੱਗ, ਐਂ ਲੋਕ ਬਾਈ ਮੂੰਹ 'ਤੇ ਨਹੀਂ ਜੇ, ਜਦੋਂ ਮੈਂ ਪਿੰਡ ਲੰਘ ਜੂੰਗਾ ਫਿਰ ਕਹਿੰਦੇ ਉਹ ਠੱਗ ਤੋਂ ਬਚੋ ਯਾਰ, ਉਹ ਠੱਗ ਗਿਆ। ਇਹਦਾ ਲੋਕ ਪਰਖਦੇ ਨੇ, ਲੋਕ ਨੇ ਜੇ ਲੋਕ ਠੱਗਾਂ ਨੂੰ ਪਰਖ ਸਕਦੇ ਨੇ, ਲੋਕ ਸੱਚਾਂ ਦੀ ਕਦਰ ਕਰਦੇ ਨੇ, ਕਦਰ ਕਰਾਉਣ ਦੀ ਅਮਲਦਾਰੀ ਤੋਂ ਦੇਖਦੇ ਨੇ ਲੋਕ। ਅਮਲ ਠੀਕ ਕਰੋ, ਲੋਕ ਆਪੇ ਠੀਕ ਹੋ ਜਾਣਗੇ। ਉਹੀ ਹੈ ਪੰਜਾਬ, ਆ ਤੁਰਿਆ ਫਿਰਦਾ ਸਾਰੇ ਇਕੱਠਾਂ ਦੇ ਵਿੱਚ, ਉਹੀ ਨੌਜਵਾਨ ਨੇ। ਜਦੋਂ ਮੁੱਦਾ ਸਮਝ ਆ ਗਿਆ, ਜਦੋਂ ਗੱਲ ਸਮਝ ਆ ਗਈ ਮੈਦਾਨ 'ਚ ਆ ਗਏ, ਜਦੋਂ ਇਹਨਾਂ ਦੇ ਕੋਲ ਹੁਣ ਗਾਹਾਂ ਵਾਲੀ ਗੱਲ ਸਮਝ ਆ ਗਈ, ਫਿਰ ਇਹ ਜ਼ਿੰਮੇਵਾਰੀ ਵੀ ਸਾਂਭਣਗੇ। ਆਹ ਸਟੇਜਾਂ ਸਟੂਜਾਂ 'ਤੇ ਸਾਨੂੰ ਆਉਣ ਦੀ ਫਿਰ ਕੀ ਲੋੜ ਹੈ? ਫਿਰ ਤਾਂ ਅਸੀਂ ਉੱਥੇ ਬੈਠੇ ਹੋਇਆ ਕਰਾਂਗੇ, ਮੰਜੀ ਜੀ 'ਤੇ ਬੈਠੇ ਸੁਣੀ ਜਾਇਆ ਕਰਾਂਗੇ, ਜੇ ਕੋਈ ਸਲਾਹ ਲੈਣੇ ਦੇ ਦਿਆ ਕਰਾਂਗੇ, ਨਹੀਂ ਚੱਕ ਦਾਂਗੇ ਫੱਟੇ, ਲੜਨਾ ਆਉਂਦਾ ਇਹਨਾਂ ਨੂੰ। ਇਹ ਤੁਹਾਡਾ ਸੰਘਰਸ਼ ਕੁਛ ਨੌਜਵਾਨ ਲੀਡਰ ਪੈਦਾ ਕਰੂਗਾ? ਬਿਲਕੁਲ ਫਾਇਦਾ ਕਰੂਗਾ, ਹੋਰ ਕਿਉਂ ਨਹੀਂ। ਸਾਡੀ ਇਹ ਜਿਹੜੀ ਲਾਈਨ ਹੈ, ਇਹ ਨੌਜਵਾਨਾਂ ਦੀ ਮਾਂ ਹੈ, ਇਹ ਸਾਡੀ ਨਹੀਂ ਹੈ, ਇਹ ਸਾਨੂੰ ਤਾਂ ਭਗਤ ਸਿੰਘ ਨੇ ਦਿੱਤੀ ਹੈ। ਅਸੀਂ ਭਗਤ ਸਿੰਘ ਨੂੰ ਚੱਕ ਕੇ ਨੌਜਵਾਨਾਂ 'ਚ ਵੰਡਤੀ, ਇਹਨਾਂ ਨੇ ਜੇ ਮਾਂ ਕਰਕੇ ਪਰਨਾ ਲਿਆ, ਗਿਆ ਹੋ ਗਿਆ, ਉੱਡ ਗਿਆ, ਕੌਣ ਖੜੂਗਾ ਇਹਨਾਂ ਦੇ ਮੂਹਰੇ? ਫਿਰ ਨਹੀਂ ਬਾਈ ਨੌਜਵਾਨ ਜਾਂਦੇ ਅਮਰੀਕਾ ਅਮਰੂਕਾ, ਫਿਰ ਮੁੜਨਗੇ, ਫਿਰ ਇਹ ਕਹਿਣਗੇ ਤਾਂ ਸਾਡੀ ਕਰੰਸੀ ਅਮਰੀਕਾ ਤੋਂ ਘੱਟ ਕਿਉਂ ਹੈ? ਦੱਸੋ ਕਿੱਥੋਂ ਗਈ ਸਾਡੀ ਉਪਜ, ਕਿੱਧਰ ਗਈ ਸਾਡੀ DGP ਡਾਊਨ, ਕਾਹਤੋਂ ਹੈ ਸਾਡੀ ਬੇਰੁਜ਼ਗਾਰੀ, ਕਰਤਾ ਇੱਥੇ ਗਰੀਬੀ ਅਮੀਰੀ ਦਾ ਪਾੜਾ ਕਿਉਂ ਹੈ, ਇੱਥੇ ਅਕਾਣੀ ਵੰਡ ਕਿਉਂ ਹੈ? ਦੱਸੋ ਕਿਉਂ ਅਕਾਣੀ ਵੰਡ ਹੈ? ਪੰਜਾਬ ਦੇ ਵਿੱਚ ਕਿਹੜੀ ਗੱਲ ਦੀ ਘਾਟ ਹੈ? ਕੋਈ ਕੁਦਰਤੀ ਸਰੋਤਾਂ ਦੀ ਘਾਟ ਹੈ? ਕੋਈ ਮੌਸਮ ਦੀ ਘਾਟ ਹੈ? ਕੋਈ ਮਿਹਨਤੀ ਲੋਕਾਂ ਦੀ ਘਾਟ ਹੈ? ਕੋਈ ਜ਼ਮੀਨ ਦੀ ਘਾਟ ਹੈ? ਦੱਸੋ ਕਿਹੜੀ ਘਾਟ ਹੈ? ਕਿਉਂ ਕੰਗਾਲ ਆ? ਇਹ ਸਵਾਲ ਪੁੱਛਣ ਜੋਗੇ ਹੋ ਗਏ ਜੇ, ਹੁਣ ਤਾਂ ਇਹ ਗੀਤ ਗਾਉਣ ਜੋਗੇ ਅਤੇ ਗੀਤਕਾਰਾਂ ਦੇ ਮਗਰ ਲੱਚਰ ਸੱਭਿਆਚਾਰ, ਨਸ਼ਾ, ਗੁੰਡਾਗਰੋ, ਪਸਤੌਲ ਚਲਾਉਣਾ, ਉਹ ਅਜੇ ਉੱਧਰ ਤੱਕ ਨੇ। ਇਹਨਾਂ ਨੂੰ ਭਗਤ ਸਿੰਘ ਦੀ ਕਿਤਾਬ ਨਹੀਂ ਅਜੇ ਕਿਸੇ ਨੂੰ ਦਿਖੀ, ਅਜੇ ਤਾਂ ਪਸਤੌਲ ਹੀ ਲਿਖਦਾ ਇਹਨਾਂ ਨੂੰ। ਜਦੋਂ ਇਹਨਾਂ ਨੇ ਦੇਖਿਆ ਵੀ ਪਸਤੌਲ ਤੋਂ ਵੱਡੀ ਜ਼ਰੂਰੀ ਚੀਜ਼ ਤਾਂ ਉਹਦੇ ਕੋਲ ਆਪ ਪਈ ਸੀ, ਇਹ ਸਮਝ ਗਏ ਚੱਲ ਪਊਗਾ ਕੰਮ। ਤੁਹਾਡੀ ਅਗਵਾਈ 'ਚ ਜਥੇਬੰਦੀ ਨੂੰ ਕਿੰਨਾ ਟਾਈਮ ਹੋ ਗਿਆ? 2002 ਤੋਂ ਤਕਰੀਬਨ, ਉਦੋਂ ਤੋਂ ਰਵਾਇਤੀ ਪਾਰਟੀਆਂ ਆ ਰਹੀਆਂ ਨੇ ਆਪਣੇ ਪੰਜਾਬ ਦੇ ਵਿੱਚ, ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਤੁਸੀਂ ਫਿਰ ਲੋਕਾਂ ਨੂੰ ਜਾਗਰੂਕ ਨਹੀਂ ਕਰਦੇ ਹੈਗੇ? ਅਸੀਂ ਵੋਟਾਂ ਵਾਲੀ ਕਰਦੇ ਹਾਂ ਵੀ ਬਾਈ, ਜਿੰਨੀਆਂ ਮਰਜ਼ੀ ਸਰਕਾਰਾਂ ਬਣਾ ਕੇ ਦੇਖ ਲਓ, ਕਿਸੇ ਨੇ ਕੱਖ ਨਹੀਂ ਸਵਾਰਨਾ। ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਆਪਾਂ ਨਹੀਂ ਕਿਹਾ, ਇਹ ਤਾਂ ਬਾਬਾ ਨਾਨਕ ਵੀ ਕਿਹਾ, ਆਪਣੇ ਹੱਥੀ ਆਪਣਾ ਆਪੇ ਹੀ ਕਾਰ ਸਵਾਰੀ ਹੈ। ਜਿਹੜਾ ਕੰਮ ਜੇ ਤੁਹਾਡੇ ਇਹ ਹੱਥ ਢੀਂਡਸੇ ਦੇ ਕਲਗੀ ਲਾ ਸਕਦੇ ਨੇ, ਪਰਮਿੰਦਰ ਦੇ ਕਲਗੀ ਲਾ ਸਕਦੇ ਨੇ, ਅਮਨ ਰੋੜੇ ਦੇ ਕਲਗੀ ਲਾ ਸਕਦੇ ਨੇ, ਆਪਦੀ ਕਲਗੀ ਆਪਦੇ ਹੱਥ 'ਚ ਰੱਖੋ, ਜਦੋਂ ਮਰਜ਼ੀ ਆਪਦੀ ਕਲਗੀ ਨੂੰ ਐਂ ਹੱਥ 'ਚ ਵਰਤੋ। ਇਹੀ ਤਾਕਤ ਸਾਰਿਆਂ ਦੀ ਇਕੱਠੀ ਹੋ ਕੇ, ਪਹਿਲਾਂ ਅਸੀਂ ਉਹਨੂੰ ਸਿਰ ਦਾ ਤਾਜ ਬਣਾਉਂਦੇ ਹਾਂ ਆਪਦੇ ਹੱਥਾਂ ਨਾਲ, ਫਿਰ ਅਸੀਂ ਜਾ ਕੇ ਉਹਦੇ ਪੈਰੀਂ ਹੱਥ ਲਾਉਂਦੇ ਹਾਂ ਉਹਨੇ ਹੱਥਾਂ ਨਾਲ। ਸਾਡੇ ਇਹੀ ਹੱਥ ਉਹਨੂੰ ਤਾਜ ਦਿੰਦੇ ਨੇ, ਇਹੀ ਹੱਥ ਜਦੋਂ ਉਹ ਤਾਕਤ 'ਚ ਆ ਜਾਂਦਾ ਸਾਡੇ ਉਹਦੇ ਪੈਰਾਂ 'ਚ ਜਾ ਡਿੱਗਦੇ ਨੇ। ਇਹ ਰਵਾਇਤ ਖਤਮ ਕਰੋ, ਇਹ ਇਹਨਾਂ ਹੱਥਾਂ 'ਤੇ ਭਰੋਸਾ ਕਰੋ, ਤੁਹਾਡੀ ਸਮਝ 'ਤੇ ਭਰੋਸਾ ਕਰੋ, ਤੁਹਾਡੀ ਤਾਕਤ 'ਤੇ ਭਰੋਸਾ ਕਰੋ, ਤੁਹਾਡੀ ਇੱਕਜੁੱਟਤਾ 'ਤੇ ਭਰੋਸਾ ਕਰੋ। ਜਿਹੜੇ ਬਣਾ ਸਕਦੇ ਨੇ ਉਹ ਢਾ ਵੀ ਸਕਦੇ ਨੇ, ਇਸ ਲਾਈਨ 'ਤੇ ਭਰੋਸਾ। 2022 ਦੀਆਂ ਚੋਣਾਂ ਤੋਂ ਪਹਿਲਾਂ ਜਥੇਬੰਦੀ ਕਿਸੇ ਦੀ ਹਮਾਇਤ ਕਰੂ ਰਾਜਨੀਤਿਕ ਪਾਰਟੀ? ਬਿਲਕੁਲ ਨਹੀਂ,
कोई जथेबंधक फैसला नहीं, चोणों वेले खुली छुट्टी, किसी नाल तुरना नहीं आगुआं ते पाबंदी, सरगर्म वर्करां ते पाबंदी, जथेबंदी का झंडा कोई नहीं वरत सकता, किसी की हमायत कोई नहीं कर सकता। सानू छोट इस करके है भी तुसीं बहुत विशाल हो, थोड़ा संविधानक हक है वोट पाउण दा, तुसीं वोट जिन्हों मर्जी पा सकते हो, पर किसी के पोलिंग ते बैठ के जथेबंदियां ना वरत के किसी की सपोर्ट करने ते पाबंदी नहीं। जेकर कोई तुहाडी इकाई का प्रधान कह लीजिए पिंडां दे विच चुने हुए ने, जे किसी राजनीतिक पार्टी की सपोर्ट करता है वोटां मिले, फिर तुहाडा की प्रतिक्रम होगा? तो असीं उत्ते कार्रवाई करदे, उन्हें कहेंगे भाई छड़ दे, फिर यह अहुदा छड़ दे, जे तां ऐ करना साधारण मैंबर रह के कर लो अहुदेदार। कांग्रेस के अकालियों तो एक दूजे को बयानबाजी दी जा रही है, वो कहें भी असैम्बली के कैप्टन ने नहीं पास करे बिल, कितने लोगों लोगों का किसानों का ध्यान तुहाडे संघर्षा तो आपके वाल लाने का तो नहीं है? तेरी माँ घर गई सी, वो कहिंदा किने देखी सी, कहिंदा मेरी माँ ने, कहिंदा फिर तेरी की करन गई सी। ये तो उही गल है, यह एक दूजे को दोष मारते हैं, दोनों चोर ने, चोरियां करते हैं, नवीं नीतियां के दो पहरेदार ने, कोई घट नहीं। अकालिया ने बिजली बोर्ड तोड़िया सी, उत्थे बोले नहीं, अमरिंदर ने, अमरिंदर सब तो पहला काला सी, 2003 च तोड़ता सी, इहदा इन्हां चों कोई घट नहीं। अमरिंदर ने जमीन कैर करके ट्राइडेंट के मालक नूं 450 किलो धक्के नाल डांग दे जोर ते करके दित्ता सी, घट है इक्को जिहे ने, कपड़े बदले हुए ने। थोड़ा संघर्ष पूरे जोरां ते है, केंद्र वालों कोई वड्डे राजनीतिक लीडर वालों तुहाडे तक पहुँच करी गई है? आई है, एक जिहड़ा सरजीत जैन है, वो सबका सेहत मंत्री सी खाली भाजपा सरकार, अज सवेरे फोन आया, वह गल करना चाहते हैं कादे विषय से, आर्डीनेंसा से कुछ ना कुछ फर्क पा लेने, की फर्क पा सकते हो, तुम रद्द कर दो, पाड़ दो, पॉजिटिव गल हो फिर गल बैठा कि नहीं बैठ। 28 तरीक का दिन की खास है? 28 तरीक दिन लैके भगत सिंह का शहीदी दिन, भगत सिंह का जन्मदिन है, उस दिन असं जन्मदिन मना चाहते हैं, वो तो साड़ी इच्छा है, असी कैम टाइम जिहड़ा सीगा असी धूमधाम मना चाहते सी, हुण साडे कोल जिन्ना असी कसमां है संघर्ष दे विच भी इहो जिहा मनाया जांदा है, फिर वो संघर्ष ही मना लाँगे, उहो जिहा मना लाँगे, इह इच्छा साडी। मेरा लास्ट सवाल है, शायद सवाल करड़ा भी है, की जोगिंदर सिंह कोई खरीद सकदा? बिल्कुल, क्यों नहीं खरीद सकदा, हर कोशिश बंदे की करनी चाहिए उन्होंने खरीदने की, देख लैन। हुण इहदा मेरा सवाल है भी मैं कुत्ते की मरना है कि बंदे वाली मरना है, ये तो मेरे वास्ते है, खरीददार तो फिरदे होंदे ने। अज धरना तुहाडा इस तो बाद समाप्त हो गया, इस तो बाद अगे दी कल तो लैके की रणनीति है? यह समाप्त नहीं होया, अज दा साडा लगातार कल ऐलान किया हो 24 तो 26 तक चलू, कल 26 नूं इह तां साडा जिहड़ियां दो जथेबंदियां एक माझे च इक मालवे च साडे तालमेल एक्शन दे विच असीं बैठे हां, उन्होंने उधर माझे च रेलां रोकियां होईयां ने, चार थावां ते, लगभग चार थावां ते ने, असीं चार थावां ते बैठे हां, इह साडा समाप्त 26 नूं ही होणा है। नौजवानों की सुनेहा देंगे? नौजवानों असी सुनेहा दें भी प्रभु असी तो कढ लिया आपकी, तुसी सामो असी गद्दी, कहिंदे नहीं बंदा बुढ़ा ना मंजी छड़े ना मरे परे, असी तो मंजी छड़न तैयार हाँ, ज्योंदे ज्योंदे असी तो कहिंदे सानू थेठा पीढ़ी ला दो भाई, तुसी आके मंजी ते बैठो। नौजवानों तो ऐ कहिंदे भी लोग भाई छड़दे नहीं हुंदे कबीलदारियां, अज तक कबीलदारी दोनों हत्थां नाल सानू थाली च परोस के दिंदे आ, तुसी सामो आ जाओ रां ते सामो बागडोर, सोडी लोड़ा सोडा भविख है, सोडे सिर ते सोडे कड़ी पंजाब झाकदा, सोडे कड़ी हिंदुस्तान के लोग झाकदे। मानसा दे विच किसानां तों इलावा एक सिंगर का भी धरना लग्या, उहदे विच किसान आपस च ही लैके थोड़ा जिहा जिद्दबाजी च होए ने, कुछ किसान कह रहे सी असीं यूनियन दे झंडे हेठ धरना लावांगे, कुछ क नटपज होई है उत्थे, कुछ इह गल गलत है किसानां दी, जिहड़े किसान सिंगर मगर जाणा चाहुंदे ने, सिंगर भी प्रदर्शन कर रहा है, असीं तां कहे उहदा जमहूरी हक है, उन्हों हक है आर्डीनेंसा के खिलाफ बोलण का, जे अकाली पार्टी हक है कांग्रेस नू हक है, किसी सिंगर नू क्यों हक नहीं भी यह रोस प्रदर्शन करना आर्डीनेंसा के खिलाफ, सानू क्यों चुभदा, वो तो साढ़े पक्ष जाता है, चंगी गल है, पॉजिटिव सोच है, सिंगर नू करना चाहिए। तुहानू लगता नहीं भी कितने लोग वंडे जाणगे चीज़ नाल? लोग नहीं वंडे जाते, लोग तो पहले वंडे हुए सगों हुण नहीं वंडे जाते, जे सारे दे सारे लोग एक इशू से इकट्ठे होकर लड़ते हैं, लड़न का तरीकाकार तो कोई रौला पैंदा, तरीकाकार आपका आपका कर लैना, तरीका असी इशू तो सट मार रहे हैं, तुसीं भी आर्डीनेंस विरोधी हो, मैं भी आर्डीनेंस विरोधी हाँ, अपनी विचारधारक मतभेद ने, फिर आप आर्डीनेंस के उत्ते सट तो एक जी मारीए, जे अपना दुश्मन है एक पासे तुसीं खड़े हो डांग लई, दूजे पासे मैं खड़ा, तुसीं भी डांग दुश्मन दे मार दो, मैं भी डांग दुश्मन दे मारदा, दुश्मन तो सांझा, सट एक जी पैंदी है, तुसीं इधरले पासे मार दो, मैं इधरले पासे मार दिया, ठीक ही है। हर कोई हर किसी पता है कि जिहड़ा अपना चक्का चलता वो किसान दे आले दुआले चलता, चाहे दुकानदार ने, पल्लेदार ने, मजदूर ने,
पर जिहड़ी धरनियां दे विच आपां ज्यादातर गिणती देखदे आ बहु गिणती किसानां दी है, इन्हां दा जे सुभाअ नहीं पिया ऊ इह है वी उह धरनियां दे विच शमूलीयत धरनियां दे विच नूं हैल्प धरनियां नूं हंगारा ਇਹ ਕਹਿਣਾ ਵੀ ਯਾਰ ਨਾਲ ਹੀ ਆ ਬਾਈ ਐਂ ਬਹੁਤ ਹੈ। ਅਸੀਂ ਤਾਂ ਕਹਿੰਦੇ ਵੀ ਜਿਹੜੇ ਲੋਕ ਧਰਨਿਆਂ 'ਚ ਨਹੀਂ ਆ ਸਕਦੇ ਸਾਨੂੰ ਐਂ ਕਹਿ ਦਿਓ ਵੀ ਤੁਹਾਡੀ ਗੱਲ ਠੀਕ ਹੈ ਯਾਰ ਬਾਈ ਤੁਹਾਡੇ ਨਾਲ ਹੀ ਹੈ, ਸਾਡੇ ਨਾਲ ਹੀ ਨੇ ਜਿਹੜੇ ਲੋਕ ਦੁਕਾਨਦਾਰ ਨੇ, ਜਿਹੜੇ ਲੋਕ ਕਦੇ ਫੀਟ ਨਹੀਂ ਆਏ, ਜਿਹੜੇ ਰੇਲਾਂ ਦੀਆਂ ਲਾਈਨਾਂ 'ਤੇ ਨਹੀਂ ਆਏ, ਜਿਨ੍ਹਾਂ ਨੂੰ ਪੁਲਿਸ ਦਾ ਡਰ ਹੈ, ਜਿਨ੍ਹਾਂ ਨੂੰ ਜੇਲ੍ਹਾਂ ਦਾ ਡਰ ਹੈ, ਉਹ ਘਰੇ ਬੈਠੇ ਕਹਿ ਦੇਣ ਬਾਈ ਨਾਲ ਹੀ ਹਾਂ, ਕੋਈ ਗੱਲ ਨਹੀਂ ਸਾਡੇ ਨਾਲ ਹੀ। ਅੱਜ ਜਿਹੜੀਆਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਦੁਕਾਨਾਂ ਵਗੈਰਾ ਸੀ, ਕੋਈ ਆਪਣੀ ਜਥੇਬੰਦੀ ਨੇ ਕਿਸੇ ਨਾਲ ਧੱਕੇ ਨਾਲ ਤਾਂ ਨਹੀਂ ਬੰਦ ਕਰਵਾਈਆਂ? ਸਵਾਲ ਹੀ ਨਹੀਂ ਪੈਦਾ ਹੁੰਦਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਸਾਡਾ ਸਾਡੀ ਪੋਲਿਸੀ ਦਾ ਹਿੱਸਾ ਹੈ, ਅਸੀਂ ਜਬਰੀ ਤਾਂ ਕਿਸੇ ਨਾਲ ਕਰਦੇ ਨਹੀਂ, ਅਸੀਂ ਜ਼ਬਰਦਸਤੀ ਦਾ ਇਹ ਵੀ ਨਹੀਂ ਕਹਿੰਦੇ। ਮੈਂ ਆਪਣੇ ਪਰਿਵਾਰ ਦੇ ਵਿੱਚ ਸਾਡੇ 'ਚ ਕਿਸੇ ਨੇ ਕੇਸ ਮੰਨੇ ਹੋਏ ਨੇ, ਕਿਸੇ ਦੇ ਅੰਮ੍ਰਿਤ ਛਕਿਆ ਹੋਇਆ, ਸਾਡੇ ਜਮਹੂਰੀਅਤ ਹੈ, ਕੋਈ ਕੇਸ ਰੱਖ ਲਓ, ਕੋਈ ਅੰਮ੍ਰਿਤ ਛਕ ਲਓ, ਇਹ ਤਾਂ ਜਮਹੂਰੀ ਹੱਕ ਹੈ ਹਰ ਇੱਕ ਦਾ। ਅਤੇ ਹਰ ਇੱਕ ਨੂੰ ਦੁਕਾਨ ਉਹਨੂੰ ਹੋ ਸਕਦਾ ਸਾਡੀ ਵਿਚਾਰ ਨਾ ਫਿੱਟ ਹੋਵੇ, ਹੋ ਸਕਦਾ ਓਰਡੀਨੈਂਸ ਨਾਲ ਕਿਸੇ ਦੀ ਸਹਿਮਤੀ ਹੋਵੇ, ਉਹਦੀ ਜਬਰੀ ਦੁਕਾਨ ਬੰਦ ਕਰਾਉਣ ਦੀ ਤੁੱਕ ਕੀ ਹੈ? ਜੇ ਢਿੱਡੋਂ ਨਹੀਂ ਕਰਦਾ ਨਹੀਂ ਕਰਾਉਣੀ ਚਾਹੀਦੀ, ਸਾਡੀ ਲਾਈਨ ਦੇ ਤਾਂ ਇਹ ਖਿਲਾਫ ਹੈ। ਜੇਕਰ ਦਿੱਲੀ ਵਾਲੇ ਇੱਥੇ ਨਾ ਆਏ ਕੀ ਉੱਥੇ ਜਾਵਾਂਗੇ ਆਪਾਂ? ਮਾਂ ਸਰ ਹੈ ਦਿੱਲੀ ਵਾਲੇ ਦੇ, ਕਿਉਂ ਜਾਵਾਂਗੇ ਅਸੀਂ? ਦਿੱਲੀ ਵਾਲੇ ਕਿਉਂ ਨਹੀਂ ਆਉਣਗੇ ਮੈਨੂੰ ਦੱਸੋ? 2022 ਆ ਗਿਆ, ਦਿੱਲੀ ਆਊਗੀ ਨਹੀਂ ਇੱਥੇ, ਕਿਹੜੇ ਰਾਹ ਆਊਗੀ, ਕਿਹੜੇ ਰਾਹ ਜਾ ਕੇ ਮੁੜੂਗੀ? ਭੱਜਣ ਬਹਾਣ 'ਤੇ ਆਊਗਾ। ਦਿੱਲੀ ਵਾਰ ਵਾਰ ਆਉਂਦੀ ਹੈ, ਅਸੀਂ ਦਿੱਲੀ ਟੰਡੀਆਂ ਲੈਣ ਜਾਣਾ? ਦਿੱਲੀ ਨੂੰ ਹਰੇਕ ਕੰਮ ਸਾਡੇ ਤੱਕ ਹੈ, ਅਸੀਂ ਲੋਕਾਂ ਦੇ ਵਿੱਚ ਤਾਜ ਪਏ ਨੇ, ਲੋਕਾਂ ਦੇ ਘਰਾਂ ਦੇ ਵਿੱਚ ਕਲੰਗੀ ਆ ਉਹਨਾਂ ਦੀ, ਉਹ ਆਉਣਗੇ ਨਹੀਂ ਸਾਡੇ ਕੋਲ, ਅਸੀਂ ਘੇਰ ਲਾਂਗੇ, ਅਸੀਂ ਕਿਉਂ ਜਾਵਾਂਗੇ ਦਿੱਲੀ? ਕਿਹਾ ਜਾਂਦਾ ਕਈ ਵਾਰੀ ਕਿ ਦੁਸ਼ਮਣ ਨੂੰ ਹੁਣ ਘਰੇ ਵੜ ਕੇ ਮਾਰਾਂਗੇ, ਕੀ ਇਹ ਸਹੀ ਲੱਗਦਾ ਗੱਲ? ਇਹ ਫੋਕੀ ਵੜਕਾ ਹੈ, ਜਿਹਨੇ ਮਾਰਨਾ ਹੁੰਦਾ ਦੁਸ਼ਮਣ ਨੂੰ ਉਹ ਘਰੇ ਵੜਨ ਦੀ ਉਹਨੂੰ ਕੋਈ ਲੋੜ ਨਹੀਂ, ਦੁਸ਼ਮਣ ਦੀ ਭਾਲ ਕਰ ਲੈਂਦਾ ਮਾਰਨ ਦੇ ਤਰੀਕੇ ਨੇ। ਜਿਹੜਾ ਇਹ ਕਹਿੰਦਾ ਜਿਹੜੇ ਮੈਂ ਜੇ ਕੋਈ ਕਹੇ ਵੀ ਦੁਸ਼ਮਣ ਨੂੰ ਮੈਂ ਘਰੇ ਵੜ ਕੇ ਮਾਰੂੰ, ਮੈਨੂੰ ਕੋਈ ਉਦਾਹਰਨ ਦਿਖਾ ਦਿਓ ਕਿਸੇ ਦੀ ਹਿੰਦੁਸਤਾਨ ਦੀ ਵੀ ਕਿਸੇ ਨੇ ਦੁਸ਼ਮਣ ਨੂੰ ਜਾ ਕੇ ਘਰੇ ਮਾਰਿਆ ਵੇ। ਇਹਦੇ ਘਰੇ ਦਾ ਮਾੜਾ ਵੀ ਸ਼ੇਰ ਹੁੰਦਾ, ਉਹ ਕਿਵੇਂ ਵੜਨ ਦੇ ਦੂਸਰੇ ਨੂੰ ਘਰੇ? ਜਾਂਦਿਆਂ ਨੂੰ ਵੈਰੀਆ ਟੋਕ ਦਿੰਦੇ ਨੇ, ਅਸੀਂ ਇੱਥੋਂ ਜਾਂਦੇ ਹਾਂ 400 ਕਿਲੋਮੀਟਰ ਤੁਰ ਕੇ ਭੁੱਖੇ ਭਿਹਾਣੇ, ਉੱਥੇ ਬੈਰੀਅਰ ਲਾ ਕੇ ਮੋੜ ਦਿੰਦੇ ਨੇ, ਜਾਂ ਹਾਂ ਜੀ ਮੰਤਰੀ ਆ ਗਿਆ ਉਹਨੇ ਗੱਲ ਮੰਨ ਲਈ। ਕਦੇ ਦੱਸ ਦਿਓ ਤੁਸੀਂ ਇੱਕ ਵੀ ਗੱਲ ਦੱਸ ਦਿਓ ਦਿੱਲੀ ਦੇ ਧਰਨੇ ਨੇ ਕਦੇ ਹੱਥ 'ਤੇ ਕੋਈ ਗੱਲ ਧਰਾ ਕੇ ਲਿਆਉਂਦੀ ਹੋਵੇ, ਜਾਂ ਅਸੀਂ ਦੱਸਦੇ ਹਾਂ ਪੰਜਾਬ ਦੇ ਵਿੱਚ ਅਸੀਂ ਲੜੇ ਹਾਂ, ਅਸੀਂ ਮੰਗ ਇੱਥੇ ਹੱਥ 'ਤੇ ਧਰਾ ਕੇ ਲਿਆਉਂਦੀ ਹੈ। ਟਰਾਈਡੈਂਟ ਦਾ ਮਸਲਾ ਜਿੱਤਿਆ ਅਸੀਂ ਨੇ, ਹੱਥ 'ਤੇ ਧਰਾ ਕੇ ਲਿਆਂਦਾ। ਗਮੁੰਦਪੇਰੇ ਵਾਲੀ ਜ਼ਮੀਨ ਮੜਾਈ ਅਸੀਂ, ਹੱਥ 'ਤੇ ਧਰਾ ਕੇ ਲਿਆਂਦਾ। ਆਹ ਜਿਹੜੀ ਆਪਣੀ ਮੀਟਰਾਂ ਦੀ ਲੜਾਈ ਹੈ, ਇਹ ਹੱਥ 'ਤੇ ਧਰਾਈ। ਮੋਟਰਾਂ ਦੇ ਬਿੱਲ ਨੇ ਜਿਹੜੇ ਲੱਗੇ ਨੇ ਉਹ ਮਾਫ਼ ਕਰਵਾਏ ਨੇ, ਹੱਥ 'ਤੇ ਧਰਵਾਏ ਨੇ ਅਸੀਂ। ਅਤੇ ਆਹ ਜਿਹੜੀ ਮਨਜੀਤ ਨੇਰ ਦੀ ਸਜ਼ਾ ਹੈ, ਹੱਥ 'ਤੇ ਧਰਾ ਕੇ ਲਿਆਂਦੀ ਹੈ। ਕਿਹੜੀ ਗੱਲ ਹੈ? ਆਹ ਖੁਦਕੁਸ਼ੀਆਂ ਦਾ ਮਾਮਲਾ, 39 ਕਰੋੜ ਰੁਪਈਆ ਖੁਦਕੁਸ਼ੀਆਂ ਦਾ ਅਸੀਂ ਨੇ ਹੱਥ 'ਤੇ ਧਰਾ ਕੇ ਲਿਆਂਦਾ। ਕਿਹੜੀ ਗੱਲ ਦੱਸ ਦੇ ਕੋਈ ਕੋਈ ਪੰਜਾਬ ਦੀ ਜਥੇਬੰਦੀ ਦੱਸ ਦੇ ਵੀ ਦਿੱਲੀ 'ਚੋਂ ਜਿਹੜਾ ਕੋਈ ਹੱਥ 'ਤੇ ਧਰਾ ਕੇ ਲਿਆ ਹੋਵੇ, ਕੋਈ ਦੱਸ ਦੇਵੇ ਇੱਕ ਉਦਾਹਰਨ ਦੇ ਦੇ। ਪੰਜਾਬ ਪੁਲਿਸ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਦੇ ਰਹੀ ਆਪਣੀ ਜਥੇਬੰਦੀ ਨੂੰ? ਪੰਜਾਬ ਪੁਲਿਸ ਕਰ ਲਏ, ਜੇ ਕਰਨਾ ਨੇ ਰਾਜੇ ਨੂੰ ਪੁੱਛ ਲਏ ਵੀ ਕਰਦੀ ਹੈ ਜੀ ਕੁਛ, ਸਾਨੂੰ ਨਹੀਂ ਮਹਿੰਗਾ ਹੈ ਸੌਦਾ। ਸਾਡੀ ਜਥੇਬੰਦੀ ਤਾਂ ਡਾਂਗਾਂ ਨੇ ਵਧਾਈ ਹੈ ਬਾਈ, ਅਸੀਂ ਵੱਧਦੇ ਨਹੀਂ। ਸਾਨੂੰ ਤਾਂ ਅਮਰਿੰਦਰ ਨੇ 2002 'ਚ ਸਾਡੇ ਤਾਂ ਬੰਦਿਆਂ ਦੀਆਂ ਲੱਤਾਂ ਤੋੜ, ਬੰਦੇ ਮਾਰ, ਗੋਲੀਆਂ ਚਲਾ ਕੇ, ਕੇਸ ਪਾ, ਪਰਚੇ ਪਾ, ਕਿੰਨੀ ਵਾਰੀ ਲਾਠੀ ਚਾਰਜ ਹੋਇਆ, ਸਾਡੇ ਕਈ ਬੰਦਿਆਂ ਦੇ ਲੱਤਾਂ ਗੋਡੇ ਤੋੜੇ ਆ। ਰਾਜੇ ਨੇ ਤਾਂ ਸਾਡੀ ਜਥੇਬੰਦੀ ਵਧਾਈ ਹੈ, ਹੁਣ ਤਾਂ ਉਹ ਠੰਡਾ ਜਿਹਾ ਹੋ ਰਿਹਾ, ਸਾਡੀ ਜਥੇਬੰਦੀ ਵੀ ਠੰਡੀ ਜਿਹੀ ਹੋ ਰਹੀ ਹੈ। ਡਾਂਗਾਂ ਵਗੈਰ ਤਾਂ ਸਾਡੀ ਜਥੇਬੰਦੀ ਨਹੀਂ ਵੱਧਦੀ, ਕਰ ਲਏ ਕੁਛ ਸਗੋਂ ਕਹਿ ਦੇ ਪੁਲਿਸ ਨੂੰ। ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਜੀ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।